असलामुअलैकुम नादरीन बस एक सोच आ गई है सोचां ਦਾ ਸਫ਼ਰ ਡਾਕਟਰ ਤਾਹਿਰ ਦੇ ਨਾਲ ਕਿ ਇਹ ਬਜਟ ਬੋਲਿਆ ਹੈ ਤੇ ਹਰ ਬੰਦਾ ਜਿਹੜਾ ਹੈ ਉਹ ਬੜਾ ਗਰਮ ਹੋ ਗਿਆ ਹੈ ਔਰ ਹਰ ਬੰਦਾ ਪਰੇਸ਼ਾਨ ਜਾ ਹੋ ਗਿਆ ਹੈ ਜਿਵੇਂ ਹੀ ਬਜਟ ਆਇਆ ਹੈ। ਅੱਜ ਬਸ ਮੇਰੇ ਜ਼ਿਹਨ ਦੇ ਵਿੱਚ ਇਹ ਸੋਚ ਆ ਗਈ ਕਿ ਇੱਕ ਆਮ ਆਦਮੀ ਜਿਹੜਾ ਬੰਦਾ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਉਹਨੂੰ ਕਿਵੇਂ ਸਮਝ ਲੱਗਦੀ ਪਈ ਹੈ ਕਿ ਇਹ ਬਜਟ ਕੀ ਹੁੰਦਾ ਹੈ ਕਿ ਉਸ ਤੋਂ ਬਾਅਦ ਇੱਕ ਰੌਲਾ ਜਿਹਾ ਪੈ ਜਾਂਦਾ ਹੈ ਤੇ ਉਸ ਰੌਲੇ ਦੇ ਵਿੱਚ ਬਹੁਤੇ ਪੜ੍ਹੇ ਲਿਖੇ ਪਰੇਸ਼ਾਨ ਹੁੰਦੇ ਨੇ ਅਨਪੜ੍ਹ ਬੰਦਿਆਂ ਨੂੰ ਐਡਾ ਨਹੀਂ ਪਤਾ ਲੱਗਦਾ। ਤੇ ਅੱਜ ਦਾ ਇਹ ਪ੍ਰੋਗਰਾਮ ਮੈਂ ਉਸ ਕਾਮਨ ਲੋਕਾਂ ਵਾਸਤੇ ਕਿ ਜਿਹੜੇ ਇਸ ਇਹ ਇੰਨਾ ਸਮਝ ਲੈਣ ਕਿ ਬਜਟ ਹੁੰਦਾ ਕੀ ਹੈ। ਅੱਛਾ, ਇੱਕ ਹੋਰ ਬੜੀ ਅਜੀਬ ਜ਼ਿਹਨ 'ਚ ਸੋਚ ਜਾਂਦੀ ਹੈ, ਉਹ ਇਹ ਜਾਂਦੀ ਹੈ ਕਿ ਜੀ ਇਹ ਬਜਟ ਜੂਨ ਵਿੱਚ ਹੀ ਕਿਉਂ ਇੰਨੀ ਗਰਮੀ 'ਚ ਹੀ ਕਿਉਂ ਆਉਂਦਾ ਹੈ? ਇਹ ਜੁਲਾਈ ਤੋਂ ਸ਼ੁਰੂ ਕਿਉਂ ਹੁੰਦਾ ਹੈ? ਇਹਨੂੰ ਯਕਮ ਜਨਵਰੀ ਤੋਂ ਸ਼ੁਰੂ ਹੋ ਜਾਵੇ ਤੇ ਦਸੰਬਰ 'ਚ ਠੰਡ ਵੀ ਹੁੰਦੀ ਹੈ ਤੇ ਉਸ ਵੇਲੇ ਕੋਈ ਇੰਨੀ ਤਪਸ਼ ਵੀ ਨਹੀਂ ਚੜ੍ਹਦੀ ਤੇ ਜੇ ਅਸਾਂ ਉਦੋਂ ਬੋਲ ਦਈਏ ਤੇ ਉਹ ਨਹੀਂ ਠੀਕ ਰਹੇਗਾ। ਕੀ ਵਜ੍ਹਾ ਹੁੰਦੀ ਹੈ ਕਿ ਅਸੀਂ ਇੰਨੀ ਗਰਮੀ ਦੇ ਵਿੱਚ ਲੋਕਾਂ ਨੂੰ ਹੋਰ ਗਰਮ ਕਰ ਦਿੰਦੇ ਹਾਂ? ਅਤੇ ਫਿਰ ਕਿਆ ਸਾਰੀ ਦੁਨੀਆ ਦੇ ਵਿੱਚ ਕੀ ਬਜਟ ਜਿਹੜਾ ਹੈ ਉਹ ਜੂਨ 'ਚ ਹੀ ਬੋਲਿਆ ਜਾਂਦਾ ਹੈ ਜਾਂ ਉਹ ਮੁਖਤਲਫ ਮੁਲਕਾਂ ਦੇ ਵਿੱਚ ਉਹ ਮੁਖਤਲਫ ਤਰ੍ਹਾਂ ਦਾ ਬਜਟ ਬੋਲਿਆ ਜਾਂਦਾ ਹੈ? ਇਹ ਇੱਕ ਸੋਚ, ਆਮ ਆਦਮੀ ਦੀ ਸੋਚ ਮੈਂ ਤੁਹਾਡੇ ਸਾਹਮਣੇ ਰੱਖੀ ਹੈ ਤੇ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ, ਇੱਕ ਆਮ ਆਦਮੀ ਸਮਝਣ ਦੀ ਕੋਸ਼ਿਸ਼ ਕਰੇਗਾ ਕਿ ਬਜਟ ਕੀ ਹੁੰਦਾ ਹੈ ਤੇ ਬਜਟ ਜੁਲਾਈ 'ਚ ਕਿਉਂ ਬੋਲਦਾ ਹੈ। ਹੁਣ ਜਿਹੜਾ ਬਜਟ ਬੋਲਿਆ ਹੈ ਇਹ 2026 ਤੇ 27 ਦਾ ਹੈ ਤੇ ਇਹ 26 ਤੇ 27 ਕਿਉਂ ਕਰਦੇ ਨੇ ਤੇ ਇਹ ਕੱਲਾ 26 ਤੇ ਕੱਲਾ 27 ਕਿਉਂ ਨਹੀਂ ਹੁੰਦਾ? ਇਹ ਆਮ ਬੰਦੇ ਦਾ ਸਵਾਲ ਮੈਂ ਤੁਹਾਡੇ ਸਾਹਮਣੇ ਰੱਖਣਾ ਤੇ ਤੁਸੀਂ ਇਹਦਾ ਜਵਾਬ ਦੇਣਾ ਹੈ। ਮੇਰਾ ਇਹ ਕਹਿਣਾ ਹੈ, ਗਵਰਨਮੈਂਟ ਨੂੰ ਵੀ ਇਹ ਕਹਿਣਾ ਹੈ ਕਿ ਬਜਟ ਜਨਵਰੀ 'ਚ ਅਗਰ ਤੁਸੀਂ ਬੋਲਦੇ ਹੋ ਤੇ ਉਹ ਬਿਹਤਰ ਨਹੀਂ ਹੋ ਜਾਏਗਾ ਕਿ ਇੰਨੀ ਠੰਡ ਹੋਏਗੀ, ਲੋਕਾਂ ਨੂੰ ਪਤਾ ਨਹੀਂ ਲੱਗੇਗਾ, ਲੋਕ ਕੰਬਲਾਂ 'ਚ ਪਏ ਹੋਣਗੇ ਤੇ ਸਰਦੀ ਦੇ ਵਿੱਚ ਇੰਨਾ ਪਤਾ ਵੀ ਨਹੀਂ ਲੱਗਣਾ ਤੇ ਗਰਮੀ ਦੇ ਵਿੱਚ ਉਤੋਂ ਬਿਜਲੀ ਬੰਦ ਹੋ ਜਾਂਦੀ ਹੈ ਤੇ ਲੋਕੀ ਹੋਰ ਬਹੁਤੇ ਪਰੇਸ਼ਾਨ ਹੋ ਜਾਂਦੇ ਨੇ। ਉਹ ਕਹਿ ਰਹੇ ਨੇ ਜੀ ਹੁਣ ਪਤਾ ਨਹੀਂ ਕੀ ਹੋ ਜਾਏਗਾ, ਤਨਖਾਹਾਂ ਬੜੀਆਂ ਵਧਣੀਆਂ ਸੀ ਤੇ ਉਹ ਹੁਣ ਵਧੀਆਂ ਨਹੀਂ ਹੋਣੀਆਂ ਜਿੰਨੀਆਂ ਉਹ ਸੋਚੀ ਬੈਠੇ ਸਨ ਗੌਰਮੈਂਟ ਇੰਪਲਾਈ। ਤੇ ਹੁਣ ਜੀ ਕੀ ਹੋਏਗਾ? ਇੰਜ ਇੰਜ ਲੱਗਦਾ ਪਿਆ ਕਿ ਜਿਵੇਂ ਕਿਸੇ ਬੰਦੇ ਨੇ ਆਪਣੇ ਬੱਚਿਆਂ ਨੂੰ ਕਿਹਾ ਦੁਪਹਿਰ ਨੂੰ ਕਿ ਬਈ ਮੈਂ 100 ਰੁਪਇਆ ਤੁਹਾਨੂੰ ਦੇਵਾਂਗਾ ਤੇ ਜਿਹੜਾ ਬੱਚਾ ਮੇਰਾ ਰੋਟੀ ਦੁਪਹਿਰ ਦੀ ਨਹੀਂ ਖਾਏਗਾ ਤੇ ਉਹਨੂੰ 100 ਰੁਪਇਆ ਦਿੱਤਾ ਜਾਏਗਾ। ਤੇ ਕੁਝ ਬੱਚਿਆਂ ਨੇ ਖੁਸ਼ੀ-ਖੁਸ਼ੀ 100 ਰੁਪਇਆ ਲੈ ਲਿਆ ਤੇ ਰੋਟੀ ਨਾ ਖਾਧੀ ਤੇ ਉਹ ਸ਼ਾਮ ਤੱਕ ਭੁੱਖੇ ਰਹੇ। ਸ਼ਾਮ ਦੇ ਵਕਤ ਜਦੋਂ ਰੋਟੀ ਲੱਗੀ ਤੇ ਉਸ ਬੰਦੇ ਨੇ ਇਹ ਕਿਹਾ ਆਪਣੇ ਬੱਚਿਆਂ ਨੇ ਕਿ ਭਾਈ ਜਿਹੜਾ 100 ਰੁਪਇਆ ਦੇਗਾ ਉਹਨੂੰ ਰੋਟੀ ਦੇਵਾਂਗਾ। ਤੋ ਇਸ ਤਰ੍ਹਾਂ ਦਾ ਹੀ ਮਾਮਲਾ ਕੋਈ ਬਜਟ ਦਾ ਲੱਗਦਾ ਪਿਆ ਕਿ ਉਹ ਇੱਕ ਪਾਸੋਂ ਪੈਸੇ ਲਈ ਜਾਂਦੇ ਨੇ ਤੇ ਇੱਕ ਪਾਸੋਂ ਪੈਸੇ ਦਿੱਤੇ ਜਾਂਦੇ ਨੇ। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਿ ਮੈਨੂੰ ਇਸ ਚੀਜ਼ ਦੀ ਸਮਝ ਲੱਗ ਜਾਵੇ, ਇੱਕ ਆਮ ਆਦਮੀ ਨੂੰ ਸਮਝ ਲੱਗ ਜਾਵੇ ਕਿ ਬਜਟ ਕੀ ਹੁੰਦਾ ਹੈ ਤੇ ਬਜਟ ਜਨਵਰੀ 'ਚ ਕਿਉਂ ਨਹੀਂ ਬੋਲਿਆ ਜਾ ਸਕਦਾ ਤੇ ਇਹ 2 ਸਾਲਾਂ ਦਾ ਮਤਲਬ ਓਵਰਲੈਪ ਕਿਉਂ ਕਰਦਾ 2026-27 ਕਿਉਂ ਹੈ? ਇਹ ਇਕੱਲਾ 2026 ਜਨਵਰੀ ਤੋਂ ਸ਼ੁਰੂ ਹੋ ਜਾਵੇ ਤੇ ਦਸੰਬਰ ਤੱਕ ਚਲਾ ਜਾਵੇ। ਤੇ ਮੈਂ ਇਹ ਸੋਚੀ ਜਾ ਰਿਹਾ ਤੇ ਮੇਰਾ ਇੰਤਜ਼ਾਰ ਰਹੇਗਾ ਕਿ ਤੁਸੀਂ ਇਹ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸੋ, ਆਮ ਬੰਦੇ ਨੂੰ ਦੱਸੋ ਕਿ ਇਹ ਬਜਟ ਦੀ ਇਸ ਤਰ੍ਹਾਂ ਸੂਰਤ ਹਾਲ ਕੀ ਹੈ। ਇੰਝ ਹੀ ਲੱਗਦਾ ਪਿਆ ਹੈ ਕਿ ਜਿਵੇਂ ਦੁਪਹਿਰ ਤੋਂ ਕਿਹਾ ਗਿਆ ਹੈ ਕਿ ਜੀ 100 ਰੁਪਇਆ ਲੈ ਲਓ ਤੇ ਰੋਟੀ ਨਾ ਖਾਓ ਅਤੇ ਸ਼ਾਮ ਨੂੰ ਫਿਰ ਕਿਹਾ ਗਿਆ ਹੈ ਕਿ ਜੀ ਨਹੀਂ ਤੁਸੀਂ 100 ਰੁਪਇਆ ਰੋਟੀ ਖਾਣੀ ਹੈ ਤੇ ਫਿਰ 100 ਰੁਪਇਆ ਦੇ ਦਿਓ। ਮੈਨੂੰ ਤਾਂ ਕੋਈ ਇੰਝ ਦੀ ਸੂਰਤ ਹਾਲ ਲੱਗਦੀ ਪਈ ਹੈ। ਤੁਹਾਨੂੰ ਕੀ ਲੱਗਦਾ ਹੈ? ਇਹ ਤੁਸੀਂ ਕਮੈਂਟ ਸੈਕਸ਼ਨ 'ਚ ਦੱਸਣਾ ਹੈ। ਅੱਲਾ ਹਾਫਿਜ਼।